Hi guys, welcome to our YouTube channel. Please subscribe our channel. Before watching this video, today we have Samsung A50s phone for unboxing. I'm going to switch on this phone from Galaxy Note 10 Plus, and this phone has heating issues while playing pubg game. I have already used this phone, so if you want to buy this phone for pubg playing, consider before buying this phone. Let's watch the unboxing. Enjoy guys. ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਯਾਰੀਆਂ ਦੀ ਗੱਲ ਨਹੀਂ ਉਹ ਚੱਲਣੀ ਚੱਲਿਆ ਚਲਾ ਸਾਡੇ ਕੋਲ ਵੇ ਖਾਣ ਦਿਆ ਐਵੇਂ ਨਾ ਤੂੰ ਸਾਡੇ ਨਾਲ ਬੋਲ ਮੁੰਡਿਆ ਖਾਣ ਦਿਆ ਨਾ ਤੂੰ ਸਾਡੇ ਨਾਲ ਜਸਟ ਗੋ ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਯਾਰੀਆਂ ਦੀ ਗੱਲ ਨਹੀਂ ਉਹ ਚੱਲਣੀ ਚੱਲਿਆ ਚਲਾ ਸਾਡੇ ਕੋਲ ਵੇ ਖਾਣ ਦਿਆ ਐਵੇਂ ਨਾ ਤੂੰ ਸਾਡੇ ਨਾਲ ਬੋਲ ਮੁੰਡਿਆ ਖਾਣ ਦਿਆ ਨਾ ਤੂੰ ਸਾਡੇ ਨਾਲ ਜਸਟ ਗੋ ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਮੁੰਡੇ ਆਵੇ ਗੱਲ ਨਾ ਕਰੀ ਐਵੇਂ ਨਾ ਗਲੀ ਦੇ ਵਿੱਚ ਬਾਵੇਂ ਫੜੀ ਸਾਡੇ ਨਾਲ ਯਾਰੀਆਂ ਦੀ ਗੱਲ ਨਹੀਂ ਉਹ ਚੱਲਣੀ ਚੱਲਿਆ ਚਲਾ ਸਾਡੇ ਕੋਲ ਵੇ ਖਾਣ ਦਿਆ ਐਵੇਂ ਨਾ ਤੂੰ ਸਾਡੇ ਨਾਲ ਬੋਲ ਮੁੰਡਿਆ ਖਾਣ ਦਿਆ ਨਾ ਤੂੰ ਸਾਡੇ ਨਾਲ ਜਸਟ ਗੋ